my face, me enjoying every moment. Ain't worried about who's in it. I'm growing every day, everything's gonna be okay. ਲਿਆ ਅਸੀਂ ਅੱਜ ਕਰ ਰਹੇ ਹਾਂ ਸੋਲਰ ਸਾਫ਼ ਕਰ ਰਹੇ ਹਾਂ ਸੋਲਰ ਗੀਜ਼ਰ। ਇਹ ਦੇਖੋ ਕਿੰਨਾ ਇਹਦੇ ਵਿੱਚ ਦੇਖੇ ਨੇ ਇਹ ਸਾਰੇ 'ਚ ਨਮਕ ਹੀ ਨਿਕਲਿਆ ਵਾ। ਇਹ ਚਿੱਟਾ ਚਿੱਟਾ ਇਹਦੇ ਵਿੱਚੋਂ ਤਕਰੀਬਨ 5-7 ਕਿਲੋ ਤਾਂ ਨਮਕ ਹੀ ਨਿਕਲਿਆ ਜੀ। ਇੰਨਾ ਨਮਕ ਆ ਆਪਣੇ ਇੱਥੇ ਲੈਲਪੁਰ ਸ਼ਹਿਰ ਦੇ ਅੰਦਰ। ਪਾਣੀ ਸਾਰਾ ਖ਼ਰਾਬ ਆ। ਗੀਜ਼ਰ ਭਰਿਆ ਪਿਆ ਵਾ ਜੀ। ਸਵੇਰ ਦੇ ਲੱਗੇ ਇਹਦੀ ਸਫਾਈ ਕਰਨ। ਇਹ ਦੇਖੋ ਇਹ ਚਿੱਟਾ ਚਿੱਟਾ ਬਹੁਤ ਭਰਿਆ ਪਿਆ। ਇੰਨਾ ਭਰਿਆ ਪਿਆ ਥੱਲੇ ਢੇਰ ਲਾਇਆ ਪਿਆ ਅਸੀਂ ਕੱਢ ਕੱਢ ਕੇ। ਇਹਦੀਆਂ ਟਿਊਬਾਂ ਕੱਢ ਕੱਢ ਕੇ ਅਸੀਂ ਇੱਕ ਸਾਈਡ 'ਤੇ ਰੱਖ ਰਹੇ ਹਾਂ। ਬੜੇ ਆਰਾਮ ਨਾਲ ਖੋਲ੍ਹਣੀਆਂ ਪੈਂਦੀਆਂ ਵਾ। ਆਹ ਦੇਖੋ ਇਹ ਰੱਖੀਆਂ ਅਸੀਂ ਖੋਲ੍ਹ ਖੋਲ੍ਹ ਕੇ। ਇਹਨਾਂ ਦੀ ਅਸੀਂ ਸਫਾਈ ਕੀਤੀ ਹੈ। ਸਾਫ਼ ਕਰ ਕਰਕੇ ਰੱਖੀਆਂ ਸਾਰੀਆਂ। ਦੇਖ ਰਿਹਾ ਥੱਲੇ ਕਿੰਨਾ ਚਿੱਟਾ ਚਿੱਟਾ ਵਾ। ਢੇਰ ਲੱਗਾ ਪਿਆ ਜਿੱਦਾਂ ਬਰਫ਼ਬਾਰੀ ਹੋਈ ਹੈ। ਇਹ ਟੈਂਕੀ ਅਸੀਂ ਖੋਲ੍ਹੀ ਹੈ ਅਲੱਗ ਕੀਤਾ ਗੀਜ਼ਰ ਨੂੰ। ਥੱਲੇ ਲਿਆਣ ਕੇ ਇਹਦੀ ਸਫਾਈ ਕਰ ਰਹੇ ਹਾਂ। ਪ੍ਰੈਸ਼ਰ ਮਸ਼ੀਨ ਲਾ ਕੇ ਹੱਥਾਂ ਨਾਲ ਪ੍ਰੈਸ਼ਰ ਮਸ਼ੀਨ ਦੇ ਨਾਲ ਪਾਣੀ ਦਾ ਪ੍ਰੈਸ਼ਰ ਮਾਰਦੇ ਹਾਂ ਇਹਦੇ ਵਿੱਚ ਅਤੇ ਨਿਕਲ ਕੱਢ ਰਹੇ ਹਾਂ ਇਹਦੇ ਵਿੱਚੋਂ। ਇਹ ਦੇਖੋ ਕਿੰਨੇ ਬੰਦੇ ਅਸੀਂ ਲੱਗੇ ਹਾਂ ਇਹਦੇ ਨਾਲ ਔਰ ਘੋਲ ਰਹੇ ਹਾਂ। ਇਹ ਦੇਖੋ ਹੈਲਪਰ ਨਾਲ ਲਾਇਆ ਵਾ ਉਹਨੂੰ ਫੜ ਕੇ ਰੱਖਦਾ ਵਾ। ਪ੍ਰੈਸ਼ਰ ਮਾਰ ਰਹੇ ਆ। ਦੇਖੋ ਇਸ ਤਰ੍ਹਾਂ ਵਾ ਜਿੱਦਾਂ ਬਰਫ਼ ਕੱਢਣ ਡਿਆ ਬਰਫ਼ ਜੰਮੀ ਪਈ ਹੈ। ਇਹ ਕਾਰਖਾਨੇ ਦਾ ਨਾ ਬਲਾਕ ਹੈਗਾ ਅਤੇ ਬਰਫ਼ ਨਿਕਲ ਰਹੀ। ਇਹ ਸਾਰਾ ਨਮਕ ਹੈ ਜੀ। ਇਹ ਲੈਲਪੁਰ ਸ਼ਹਿਰ ਦੇ ਪਾਣੀ ਦੇ ਅਸਰਾਤ ਆ ਜੀ। ਇੰਨਾ ਅੱਛਾ ਪਾਣੀ ਆ ਲੈਲਪੁਰ ਸ਼ਹਿਰ ਦਾ। ਅਤੇ ਇਹ ਚਿੱਟਾ ਚਿੱਟਾ ਤਹਿਵਾਂ ਵੱਜ ਜਾਂਦੀਆਂ ਅੰਦਰ। ਸਾਰੀਆਂ ਸਫਾਈਆਂ ਕਰਕੇ ਇਹ ਅਸੀਂ ਦੁਬਾਰਾ ਟਿਊਬਾਂ ਇੰਸਟਾਲ ਕੀਤੀਆਂ। ਇਹ ਬਿਲਕੁਲ ਰੈਡੀ ਕਰ ਦਿੱਤਾ ਵਾ। ਇਹ ਦੇਖੋ ਐਨ ਹੁਣ ਪਾਣੀ ਇਹਦੇ 'ਚ ਗਰਮ ਹੋਣਾ ਸ਼ੁਰੂ ਹੋ ਗਿਆ ਕਿਉਂਕਿ ਸੂਰਜ ਨਿਕਲਿਆ ਹੁਣ। ਸੂਰਜ ਨਿਕਲਿਆ ਵਾ ਅਤੇ ਪਾਣੀ ਇਹ 'ਚ ਦੁਬਾਰਾ ਗਰਮ ਹੋਣ ਲੱਗ ਪਿਆ।